राज पाचन रस कुछ ही पलों में शुरू करे काम, एसिडिटी करे ठीक, पाचन में दे आराम। बूढ़ों का खजाना बस थोड़ा सा रोजाना पुखराज। की गल हो गई मंदीप, इतना उदास क्यों बैठे तू? मैं तेनू की दसा यार, ना तो मेरे आइलैट चो बैंड आ रहा है, ना ही मेरा कितने वीजा तक रहा है। समझ कुछ नहीं आती, की करा यार। ले एदे विच उदास होने वाली की गल है? ग्रे मैटल्स बठिंडा वाले ने मेनू आयल्स विचो 7 बैंड ही नहीं दवाई, बल्कि मेरा कैनेडा दा स्टडी केस भी लगवा के दिता है। ते मेरा तो उन्होंने 5.5 बैंड ते ऑस्ट्रेलिया दा वीजा लगवाता। अच्छा, मैं भी चलया बठिंडा ग्रे मैटल्स वाले कोले। आइलैट्स पीटीई स्टूडेंट वीजा दी प्रोसेयोग कंपनी ग्रे मैटल्स बठिंडा। जेकर तुसी भी अपने बच्चियां नु आयल्स या पीटीई करवाना चाहंदे हो या स्टडी वीजा लगवाना चाहंदे हो, तुसी मेनू बठिंडे ऑफिस दे विच आके मिल सकते हो। फोन नंबर 0164-5010-201 90414-42540। प्रोग्राम शुरू करते हैं जी। ग्रे मैटर प्रेजेंट्स मस्ती। ओके जी, जो साडा अज दा कैंपस है जी गवर्नमेंट रजिंद्रा कॉलेज बठिंडा, तो सब तो पहले मस्ती करन आ रहा है जी इधरों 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 गुरप्रीत। तालियां भी गुरप्रीत वास्ते। हाँ भाई, तालियां मारने की प्रॉब्लम है तुम्हें? मारते फिर एडा सहार कड़ी गलो किता इन्हें जगावा थोड़ा सुता पे कि सब्जेक्ट रखे है? म्यूजिक। म्यूजिक रखे, वाह फिर तो गाना गाएगा ना मतलब। हाँ जी, लो जी। तू साडे नाल खेड़ गयो चाल वे, तू साडा कीता मंदड़ा जा हाल वे, साडे नाल खेड़ गयो चाल वे, मैं मैनू की पता सी, हाय वे तेरे दिल विच चोर सी, सच दस दिंदा हाय वे तेरी लगी किते होर सी, सच दस दिंदा हाय वे तेरी लगी किते होर सी, गलतियां हो गईयां पछानने च तेनू वे, पछानने च तेनू वे, हुण पौले चेहरे दी समझ आई मैनू वे, है समझ आई मैनू वे, बदल गईयां नजरां, बदल गईयां नजरां, है वे तेरी बदल गई तोर सी, सच दस दिंदा हाय वे तेरी लगी किते होर सी, सच दस दिंदा हाय वे तेरी लगी किते होर सी। वाह, मैं लगा गले च गरारी लगी कोई होर सी, नॉर्मल बंदा नहीं था बोल सकता, गरारी कोई डिफरेंट लगी है। बहुत बढ़िया बहुत बढ़िया। अच्छा वैसे लगी किसे नाल सी? किसे नाल नहीं, तो गाना है जी। अच्छा गाना है। ओके जी, ओके गुरप्रीत वैसे जोरदार तालियां जी। प्रोग्राम चल रहा है जी ग्रे मैटर प्रेजेंट्स मस्ती। ओके जी, ओके ओके गाना हो गया, हम एक सवाल का टाइम आ गया। सवाल दोस्तों वही है जिहड़ा पिछले कई एपीसोड तो मैंने जवाब नहीं मिल रहा, हो सकता कि अज गवर्नमेंट रजिंद्रा कॉलेज जवाब मिल जाए, शायद रिया शर्मा जवाब दे दे। पूछ लिए सवाल भाई? ठीक है, जिन्होंने पूछा को वही जवाब देगा। सवाल है जी, टूथब्रश को हिंदी की कहते हैं? हाँ जी की कहते हैं? हाँ दंत मंजन, वेरी गुड। टूथ को तो दांत कह सकते हैं और ब्रश ये सोचो की कहते जी? दंत तो ऐसे का पता नहीं, दंत तो क्या काम रोक गया। हाँ जी, तो गंदा बहुत बढ़िया, यहाँ तक सवाल नहीं पूछना। की कहते भाई? दंत खुर्च नहीं कहते। हाँ जी,
ਬ੍ਰਸ਼ੀ ਬੋਲਦੇ ਬ੍ਰਸ਼ੀ ਬੋਲਦੇ ਆ ਜੀ ਓਕੇ ਜੀ ਹਾਂਜੀ ਕੀ ਕਹਿੰਦੇ ਜੀ ਟੁੱਥ ਬ੍ਰਸ਼ ਨੂੰ ਹਾਂ ਹਿੰਦੀ ਚ ਹਾਂ ਹਿੰਦੀ ਚ ਟੁੱਥ ਬ੍ਰਸ਼ ਉੱਪਰ ਕਾਕਾ ਕਾ ਲਿਖਿਆ ਆਉਂਦਾ ਜਾਂਦਾ ਸਾਨੂੰ ਨਜ਼ਰ ਆਵੇ ਤੇ ਉਂਜ ਭਾਵੇਂ ਰੁੱਸਿਆ ਰਵੇ ਤੇ ਉਂਜ ਭਾਵੇਂ ਰੁੱਸਿਆ ਰਵੇ ਸੋਹਣੀ ਸ਼ਕਲ ਨਜ਼ਰ ਤੇ ਆਵੇ ਸੋਹਣੀ ਸ਼ਕਲ ਨਜ਼ਰ ਤੇ ਆਵੇ ਤੇ ਉਂਜ ਭਾਵੇਂ ਰੁੱਸਿਆ ਰਵੇ ਆਉਂਦਾ ਜਾਂਦਾ ਸਾਨੂੰ ਨਜ਼ਰ ਆਵੇ ਤੇ ਉਂਜ ਭਾਵੇਂ ਰੁੱਸਿਆ ਰਵੇ ਤੇ ਉਂਜ ਭਾਵੇਂ ਰੁੱਸਿਆ ਰਵੇ ਦੂਰ ਜੇ ਜਾਵੇ ਤੇ ਖਿੱਚ ਸਾਨੂੰ ਪੈਂਦੀ ਕੋਲ ਜੇ ਆਵੇ ਤੇ ਠੰਡ ਜਿਹੀ ਪੈਂਦੀ ਵੱਜ ਗਈ ਦਿਲ ਵਿੱਚ ਪਿਆਰ ਦੀ ਬੀਟ ਲੁਕ ਲੁਕ ਸੁਣਦੀ ਮੇਰੇ ਗੀਤ ਹੱਸਦੀ ਰਹਿੰਦੀ ਏ ਤੇ ਮੂੰਹੋਂ ਕਹਿੰਦੀ ਨਾ ਮੇਰੇ ਗਾਣਿਆਂ ਤੇ ਮੇਰੇ ਗਾਣਿਆਂ ਤੇ ਮੇਰੇ ਗਾਣਿਆਂ ਤੇ ਲੱਕ ਨੂੰ ਹਲਾਵੇ ਤੇ ਉਂਝ ਭਾਵੇਂ ਰੁੱਸਿਆ ਰਵੇ ਤੇ ਉਂਝ ਭਾਵੇਂ ਰੁੱਸਿਆ ਰਵੇ ਆਉਂਦਾ ਜਾਂਦਾ ਸਾਨੂੰ ਨਜ਼ਰ ਆਵੇ ਤੇ ਉਂਝ ਭਾਵੇਂ ਰੁੱਸਿਆ ਰਵੇ ਤੇ ਉਂਝ ਭਾਵੇਂ ਰੁੱਸਿਆ ਰਵੇ ਥੈਂਕ ਯੂ ਵੈਰੀ ਗੁੱਡ ਬਹੁਤ ਵਧੀਆ ਸੁਮਨ ਗਾਣਾ ਆਪ ਲਿਖਿਆ ਨਹੀਂ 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 ਡਾਇਲੋਗ ਪ੍ਰਗਿਆ ਜੀ ਮਾਨ ਗਈ ਹੈ ਡਾਇਲੋਗ ਲਈ ਤਾਲੀਆਂ ਮਾਰ ਦੋ ਬੈਗ ਮੈਂ ਉਠਾ ਲੈਂਦਾ ਬਾਰਾਂ ਤੋਂ ਲੀਜੀ ਯਹਾਂ ਸੇ ਪਕੜੀਏ ਮਾਈਕ ਚਲੋ ਮੈਂ ਪਕੜਦਾ ਤਾਂ ਆਪ ਐਕਟਿੰਗ ਪੂਰੀ ਕਰੋ ਲਓ ਜੀ ਐਕਸ਼ਨ ਯੂਜਵਲੀ ਹਮਾਰੇ ਸ਼ਰੀਰ ਜੋ ਮੇਰੇ ਬਹੁਤ ਹੀ ਆਈਡਲ ਰਹੇ ਹੈ ਉਨਕਾ ਇੱਕ ਫੇਮਸ ਡਾਇਲੋਗ ਹੈ ਅੱਛਾ ਏਕ ਏਕ ਕੋ ਮਾਰੂੰਗਾ ਸਾਥੋਂ ਕੇ ਸਾਥ ਕੋ ਮਾਰੂੰਗਾ ਏਕ ਸਾਥ ਮਾਰੂੰਗਾ ਯੇ ਕੌਨ ਥਾ ਟ੍ਰਾਈ ਕਰ ਕੁਛ ਹੋਰ ਨਿਕਲ ਆਇਆ ਆਓ ਜੀ ਗੁਰਪ੍ਰੀਤ ਜੀ ਸ਼ੇਰ ਸੁਣਾਉਣ ਆ ਕੇ ਵੋਟਾਂ ਮੰਗਣ ਆਇਓ ਦੋਨੇ ਪਹਿਲੇ ਵੋਟਾਂ ਮੰਗ ਲਓ ਇੱਕ ਵਾਰੀ ਫਿਰ ਵੋਟਾਂ ਕਿੱਦਾਂ ਮੰਗੋਗੇ ਗੁਰਪ੍ਰੀਤ ਮੁੰਡਾ ਸਿੱਧੂ ਯਾਰਾਂ ਦੇ ਯਾਰ ਘਰੋਂ ਬਾਹਰ ਹੈ ਤੋੜਨਾ ਨੀ ਪੈਸਾ ਕਿਸੇ ਦਾ ਮੋੜਨਾ ਨੀ ਠੀਕ ਘਰੇ ਬਾਈ ਜੀ ਆਟਾ ਨੀ ਕਿਸੇ ਦਾ ਘਾਟਾ ਨੀ ਠੀਕ ਹੈ ਪੈਰ ਤੇ ਜੋੜਾ ਨੀ ਕਿਸੇ ਦਾ ਤੋੜਾ ਨੀ ਗੰਢੇ ਭੁੱਖ ਵਾਲੇ ਚੂਹੇ ਪੁੱਛਾਂ ਵਾਲੇ ਯਾਰ ਰਹਿਣਗੇ ਵਿਹਲੇ ਚੱਲਣਗੇ ਠੇਲੇ ਯਾਰਾਂ ਦੇ ਯਾਰ ਆ ਘਰੋਂ ਬਾਹਰ ਹੈ ਆਪੇ ਗੁਰੂ ਠੀਕ ਹੈ ਜੀ ਆਪੇ ਗੁਰੂ ਆਪੇ ਚੇਲੇ ਆ ਵਾਹ ਵਾਹ ਠੀਕ ਹੈ ਜੀ ਹੁਣ ਮੈਂ ਦੱਸ ਦਿੰਦਾ ਮੇਰੀ ਕੋਈ ਘਟਨਾ ਵਾਪਰ ਗਈ ਸੀ ਮੇਰੇ ਨਾਲ ਅੱਛਾ ਉਹ ਦਿਮਾਗ ਹਿੱਲ ਗਿਆ ਸੀ ਮੇਰਾ ਥੋੜਾ ਜਿਹਾ ਹੁਣ ਠੀਕ ਨੇ ਹੁਣ ਠੀਕ ਹੈ ਜੀ ਤੁਹਾਨੂੰ ਹੀ ਲੱਗਦਾ ਹਾਂ ਤੇ ਉਦੋਂ ਮੈਂ ਇੱਕ ਸ਼ੇਅਰ ਜੋ ਅੱਛਾ ਉਹ ਸੀਗਾ ਜੀ ਤੇਰੇ ਪਿਆਰ ਚ ਪਏ ਵਿਛੋੜੇ ਨੀ ਆਹਾ ਤੇਰੇ ਪਿਆਰ ਚ ਪਏ ਵਿਛੋੜੇ ਨੀ ਮੁੰਡਾ ਛੱਪੜ ਚ ਮਾਰਦਾ ਰੋੜੇ ਨੀ ਤੇਰੇ ਪਿਆਰ ਚ ਪਏ ਵਿਛੋੜੇ ਨੀ ਮੁੰਡਾ ਛੱਪੜ ਚ ਮਾਰਦਾ ਰੋੜੇ ਨੀ ਨਾਲ ਚਾਰ ਪੰਜ ਮਿਸਟਨ ਡੇਰ ਲਾਈ ਫਿਰਦਾ ਹਿੱਲ ਗਿਆ ਦਿਮਾਗ ਤੇਰੇ ਯਾਰ ਦਾ ਨੀ ਫੂਕਣੀ ਦੀ ਰਫਲ ਬਣਾਈ ਫਿਰਦਾ At first sight I felt the energy of sun rays I saw the life inside your eyes so shine bright Tonight you and I We're beautiful like diamonds in the sky I too I so alive We're beautiful like diamonds in the sky Thank you so much thank you wow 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 okay okay saloni bahut badhiya likha jinne bhi likha bade bhav kad ke bahar rakhte hai वैसे मतलब किसी का इसका मतलब था कि हम जो लोग हैं हम दोनों जो हैं इस पूरे वर्ल्ड में इस पूरे यूनिवर्स में एक डायमंड की तरह स्काई में चमक रहे हैं ओके जी ओके आप भी ऐसे चमकते रहो थैंक यू सो मच ओके जी इंग्लिश बड़ी सुनाई है तुसी इंग्लिश गाना बड़ा सुनाया है एक इंग्लिश क्वेश्चन मेरे को लगा यस ठीक है 10th तो बाद कड़ी क्लास आंदी है
Plus one. 11th? Yes. ਉਹਦੇ ਬਾਅਦ 12th. 12th ਦੇ ਸਪੈਲਿੰਗ ਕੀ ਹੁੰਦੇ ਆ? T W E L. ਬਾਗਲਾ ਜੀ ਗਾਣਾ ਸੁਣਾਓਗੇ? ਹਾਂਜੀ। ਕਿਹੜਾ ਗਾਣਾ ਸੁਣਾਓਗੇ ਅੱਜ? ਅਸੀਂ ਇੱਕੋ ਕਾਲਜ ਦੇ ਵਿੱਚ ਪੜ੍ਹਦੇ ਅਸੀਂ ਪਰਿੰਦੇ ਨੂੰ। ਅੱਛਾ, ਅਸੀਂ ਕੌਣ ਕੌਣ? ਸੀਗੀ। ਅੱਛਾ ਸੀਗੀ, ਓਕੇ। ਹੋਰ ਹੋਰ ਨਹੀਂ ਹੈਗੀ? ਇੱਕੋ ਕਾਲਜ ਦੇ ਵਿੱਚ ਪੜ੍ਹਦੇ ਅਸੀਂ ਪਰਿੰਦੇ ਦੋ, ਕਈਆਂ ਤੋਂ ਨੀਵੇਂ ਤਾਈਓ ਨਜ਼ਰੋਂ ਲਾਹੇ ਜੀ, ਮੈਂ ਰਾਹੀ ਮਿੰਨੀ ਬਸਦਾ ਸ਼ੌਕੀ ਪੜ੍ਹਨੇ ਦਾ ਪੜ੍ਹਨੇ ਦਾ ਪੜ੍ਹਨੇ ਦਾ, ਖੜਾ ਰੰਗੇਟਾ ਜਾਵੇ ਜੀ, ਮੈਂ ਰਾਹੀ ਮਿੰਨੀ ਬਸਦਾ ਸ਼ੌਕੀ ਪੜ੍ਹਨੇ ਦਾ ਪੜ੍ਹਨੇ ਦਾ ਪੜ੍ਹਨੇ ਦਾ, ਮੈਂ ਕਦੇ ਫਾਲਤੂ ਬੈਠਾ ਨਾ ਕੰਟੀਨਾ ਤੇ, ਉਹਦੇ ਟੋਮੀ ਲਿਖਿਆ ਹੁੰਦਾ ਨੈਫੇ ਜੀਨਾ ਤੇ, ਕਰਦਾ ਟੱਕਰਾ ਬਰੋਬਰ ਦਾ ਹੋ ਕੇ, ਪਰ ਬਹੁਤੇ ਲੋਨ ਨੀ ਮਿਲਦੇ ਕੱਟ ਜ਼ਮੀਨਾਂ ਤੇ, ਉਹ ਖੜੀ ਪੰਪ ਤੇ ਟੈਂਕੀ ਫੁੱਲ ਕਰਾਉਂਦੀ ਆ, ਉਹ ਖੜੀ ਪੰਪ ਤੇ ਟੈਂਕੀ ਫੁੱਲ ਕਰਾਉਂਦੀ ਆ, ਨੀ ਮੈਂ ਖੜਾ ਰੰਗੇਟਾ ਜਾਵੇ ਜੀ, ਮੈਂ ਰਾਹੀ ਮਿੰਨੀ ਬਸਦਾ ਸ਼ੌਕੀ ਪੜ੍ਹਨੇ ਦਾ ਪੜ੍ਹਨੇ ਦਾ ਪੜ੍ਹਨੇ ਦਾ, ਉਹਦੀ ਚਿੱਟੀ ਲੈਂਸਰ ਵੱਢਦੀ ਜਾਂਦੀ ਫਾਹੇ ਜੀ, ਉਹਦੀ ਚਿੱਟੀ ਲੈਂਸਰ ਵੱਢਦੀ ਜਾਂਦੀ ਫਾਹੇ ਜੀ। ਇੱਕ ਤੁਸੀਂ ਕਹਿੰਦੇ ਬੋਲਾ ਮੈਂ ਬਹੁਤਾ ਕੰਟੀਨ 'ਚ ਬੈਠਦਾ ਨਹੀਂ, ਇੱਧਰ ਉੱਧਰ ਜਾਂਦਾ ਨਹੀਂ, ਫਿਰ ਉਹਨਾਂ ਛੱਡ ਕੇ ਜਾਣਾ ਸੀ, ਪਹਿਲਾਂ ਕੰਟੀਨ ਕੰਟੂਨ 'ਚ ਬੈਠੀ ਦਾ ਹੁੰਦਾ, ਕੁਝ ਖਾਈ ਪੀ ਦਾ ਹੁੰਦਾ। ਅੱਛਾ ਜੀ, ਪ੍ਰੋਗਰਾਮ ਚੱਲਿਆ ਜੀ, ਗ੍ਰੇ ਮੈਟਰਸ ਪ੍ਰੈਜ਼ੈਂਟਸ ਮਸਤੀ ਕੈਂਪਸ, ਅਗਲੀ ਮਸਤੀ ਦੀ ਪਰਫਾਰਮੈਂਸ ਲੈ ਕੇ ਆ ਰਹੇ ਆ ਜੀ ਸੁਖਜੀਵਨ ਸਿੰਘ ਗੁਲਾਟੀ ਜੀ, ਜ਼ੋਰਦਾਰ ਤਾਲੀਆਂ ਨਾਲ ਵਾਸਤੇ ਗੁਲਾਟੀ। ਭੂਮਿਕਾ ਪਹਿਲੇ ਨੰਬਰਿੰਗ, ਹਾਂ ਤੇ ਮੁੰਡਾ ਜਾਂਦਾ ਹੁੰਦਾ, ਮੁੰਡਾ ਬੁਲਟ ਤੇ ਹੁੰਦਾ, ਕੁੜੀ ਹੁੰਦੀ ਹੈ ਕਾਰ ਤੇ। ਅੱਛਾ, ਮੁੰਡਾ ਉਹਦੇ ਸ਼ੀਸ਼ੇ 'ਚੋਂ ਨਾ ਆਪਦੀ ਕਾਰ ਪੱਗ ਸੈੱਟ ਕਰਨ ਲੱਗ ਜਾਂਦਾ। ਅੱਛਾ, ਤੇ ਕੁੜੀ ਬੋਲਣ ਲੱਗ ਜਾਂਦੀ ਹੈ ਉਹਨੂੰ, ਮੁੰਡਾ ਫਿਰ ਰਿਪਲਾਈ ਕਰਦਾ ਕਿਉਂ ਹੋ ਤੇਰੀ ਗੱਡੀ ਵਾਲੇ ਸ਼ੀਸ਼ੇ 'ਚ ਕੀ ਪੱਗ ਤੱਕ ਲਈ ਨੀ, ਤੂੰ ਟਾਕੀ ਖੋਲ ਪਵਾਂ ਵਿੱਚ ਗੱਲ ਚੱਕ ਲਈ, ਹੋ ਤੇਰੀ ਗੱਡੀ ਵਾਲੇ ਸ਼ੀਸ਼ੇ 'ਚ ਕੀ ਪੱਗ ਚੱਕ ਲਈ ਨੀ, ਤੂੰ ਟਾਕੀ ਖੋਲ ਪਵਾਂ ਵਿੱਚ ਗੱਲ ਚੱਕ ਲਈ, ਹੋ ਕਹਿੰਦੀ ਚੋਰੀ ਚੋਰੀ ਕਿਉਂ ਤੂੰ ਮੈਨੂੰ ਤੱਕਦੇ, ਹੋ ਕਹਿੰਦੀ ਚੋਰੀ ਚੋਰੀ ਕਿਉਂ ਤੂੰ ਮੈਨੂੰ ਤੱਕਦੇ, ਮੈਥੋਂ ਦੱਸ ਕਿਨੇ ਹੋਈਆਂ ਮਨਮਾਨੀਆਂ। ਫਿਰ ਅੱਗੇ ਮੁੰਡਾ ਬਹੁਤ ਸੋਹਣਾ ਰਿਪਲਾਈ ਕਰਦਾ, ਅੱਛਾ ਹੋ ਕਹਿੰਦਾ ਹੋ ਨਾ ਮੈਂ ਦੇਖਾਂ ਤੈਨੂੰ ਦੇਖਾਂ ਦਸਤਾਰ ਨੂੰ, ਜਿਹੜੀ ਬਾਬਿਆਂ ਦੀ ਦਿੱਤੀ ਹੋਈ ਨਿਸ਼ਾਨੀ ਆ, ਹੋ ਨਾ ਮੈਂ ਦੇਖਾਂ ਤੈਨੂੰ ਦੇਖਾਂ ਦਸਤਾਰ ਨੂੰ, ਜਿਹੜੀ ਬਾਬਿਆਂ ਦੀ ਦਿੱਤੀ ਹੋਈ ਨਿਸ਼ਾਨੀ ਆ, ਹੋ ਤੇਰੇ ਡੋਰੀ ਮੋਣ ਕਰ ਰਾਣਾ ਫੇਮ ਬੱਲੀਏ, ਨੀ ਬਹਿ ਕੇ ਕਰਿਆ ਤੂੰ ਕਰ ਨਿਤਨੇਮ ਬੱਲੀਏ, ਹੋ ਤੇਰੇ ਡੋਰੀ ਮੋਣ ਕਰ ਰਾਣਾ ਫੇਮ ਬੱਲੀਏ, ਨੀ ਬਹਿ ਕੇ ਕਰਿਆ ਤੂੰ ਕਰ ਨਿਤਨੇਮ ਬੱਲੀਏ, ਹੋਏ ਉਂਝ ਕਵੇਂ ਸਰਦਾਰਾਂ ਨੂੰ ਬਿਲੋਂਗ ਕਰਦੀ ਨੀ, ਤੈਨੂੰ ਯਾਦ ਨੀ ਉਹ ਸਾਡੀ ਕੁਰਬਾਨੀ ਆ, ਹੋ ਨਾ ਮੈਂ ਦੇਖਾਂ ਤੈਨੂੰ ਦੇਖਾਂ ਦਸਤਾਰ ਨੂੰ, ਜਿਹੜੀ ਬਾਬਿਆਂ ਦੀ ਦਿੱਤੀ ਹੋਈ ਨਿਸ਼ਾਨੀ ਆ। ਥੈਂਕ ਯੂ। ਇੱਕ ਬੜੇ ਵਧੀਆ ਹੇਅਰ ਸਟਾਈਲ ਵਾਲਾ ਮੁੰਡਾ ਖੜਾ ਮੇਰੇ ਸਾਹਮਣੇ ਚੈੱਕ ਸ਼ਰਟ ਪਾ ਕੇ, ਜਿਹੜਾ ਪਿੱਛੇ ਦੇਖ ਰਿਹਾ ਉਹੀ। ਅੱਛਾ, ਮੇਰੀ ਗੱਲ ਸੁਣੋ, ਕੀ ਹੇਅਰ ਸਟਾਈਲ ਵਧੀਆ ਨੀ ਲੱਗਾ ਆਪਣਾ? ਅੱਤੀ ਲੱਗਿਆ ਜੀ। ਅੱਤ ਲੱਗਾ ਸੀ ਨਾ, ਫਿਰ ਪਿੱਛੇ ਕਿਹਨੂੰ ਦੇਖਿਆ ਸੀਗਾ? ਪਿੱਛੇ ਮੈਂ ਹੋਰ ਤੇਰੇ ਵਰਗਾ ਸਟਾਈਲ ਵਾਲਾ ਕੋਈ ਹੈ ਹੀ ਨਹੀਂ ਇੱਥੇ, ਨਾ ਦੱਸ ਆਪਣਾ ਕੀ ਹੈ? ਅੱਛਾ, ਕੀ ਨਾਮ ਤੁਹਾਡਾ? ਮੇਰਾ ਨਾਮ ਮਨਵਿੰਦਰ ਸਿੰਘ ਜੀ। ਮਨਵਿੰਦਰ, ਆਪਾਂ ਗੱਲ ਕਰਾਂਗੇ ਜੀ ਪੰਜਾਬੀ ਬੋਲੀਆਂ ਦੀ। ਓਕੇ, ਵੈਰੀ ਗੁੱਡ। ਸਾਰੇ ਕਾਸੇ ਦੀ ਹੋ ਗਈ ਜੀ। ਹਾਂ, ਬਠਿੰਡੇ ਚਾਹੇ ਮਾਲੇ ਦੇ ਚਾਹੇ ਬੋਲੀਆਂ ਦੀ ਕਰਨਾ ਹੋਈ ਤਾਂ ਕੰਮ ਕੱਚਾ ਰਹਿ ਕੱਚਾ ਰਹਿ ਜਾਂਦਾ, ਮਸਤੀ ਪੂਰੀ ਨਹੀਂ ਹੁੰਦੀ। ਹੋਏ ਮੈਂ ਕਾਤੋਂ ਲੜਦੀ ਸੋਣੀਏ, ਤੈਨੂੰ ਸਵਰਗ ਦਿਖਾ ਦੂ, ਨੀ ਨੱਕ ਨੂੰ ਕੋਕਾ ਕੰਨਾਂ ਨੂੰ ਵਾਲੀਆਂ, ਹੋਏ ਨੱਕ ਨੂੰ ਕੋਕਾ ਕੰਨਾਂ ਨੂੰ ਵਾਲੀਆਂ, ਝਾਂਜਰ ਵੀ ਕੜਵਾ ਦੂ, ਨੀ ਜੁੱਤੀ ਤਿੱਲੇਦਾਰ ਕੱਢਮੀ, ਹੋ ਜੁੱਤੀ ਤਿੱਲੇਦਾਰ ਕੱਢਮੀ, ਮੁਕਤਸਰ ਤੋਂ ਮੰਗਵਾ ਦੂ, ਨੀ ਟਰਾ ਲੀਣ ਦਾ ਸੂਟ ਸਵਾ ਕੇ, ਹੋ ਟਰਾ ਲੀਣ ਦਾ ਸੂਟ ਸਵਾ ਕੇ, ਤੈਨੂੰ ਪਰੀ ਬਣਾ ਦੂ, ਨੀ ਅੱਜ ਤੋਂ ਚੌਥੇ ਨੂੰ ਤੇਰਾ ਲਾਂਬਾ ਲਾ ਦੂ, ਨੀ ਅੱਜ ਤੋਂ ਚੌਥੇ ਨੂੰ ਤੇਰਾ ਲਾਂਬਾ ਲਾ ਦੂ, ਨੀ ਅੱਜ ਤੋਂ ਚੌਥੇ ਨੂੰ ਆ ਆ ਆ ਆ
ਹੋਏ ਦਿਓਰੇ ਆਖਦਾ ਭਾਬੀ ਤਾਂ ਹੀ ਕੀ ਸੱਪ ਲੜ ਗਿਆ ਤੇਰੇ ਨੀ ਭੈਣ ਆਪਣੀ ਦਾ ਸੱਕ ਲਿਆ ਦੇ ਭੈਣ ਆਪਣੀ ਦਾ ਸੱਕ ਲਿਆ ਦੇ ਬੰਨ ਕੇ ਟੁੱਕੂਗਾ ਸੇਰੇ ਨੀ ਮਰ ਕੇ ਜਨਜਾ ਭੂਤ ਬਣੂਗਾ ਉਹ ਮਰ ਕੇ ਜਨਜਾ ਭੂਤ ਬਣੂਗਾ ਭਾਉ ਟੱਬਰ ਵਿੱਚ ਫੇਰੇ ਜੇ ਮੈਂ ਮਰ ਗਿਆ ਨੀ ਵਿੱਚ ਬੋਲੂਗਾ ਤੇਰੇ ਜੇ ਮੈਂ ਵਿੱਚ ਬੋਲੂਗਾ ਤੇਰੇ ਜੇ ਮੈਂ ਮਰ ਗਿਆ ਨੀ ਵਿੱਚ ਬੋਲੂਗਾ ਤੇਰੇ ਜੇ ਮੈਂ ਮਰ ਗਿਆ ਨੀ ਹੋ ਮੋੜ ਲੈ ਜਾਣ ਦੇ ਏ ਹਾ ਏ ਹਾ ਏ ਹਾ ਵੈਰੀ ਗੁੱਡ ਬਹੁਤ ਵਧੀਆ ਜੀ ਭਲਵਾਨੀ ਗਾਇਕੀ ਲੋ ਜੀ ਦੋਸਤੋ ਪ੍ਰੋਗਰਾਮ ਚੱਲਿਆ ਜੀ ਗ੍ਰੇ ਮੈਟਰਸ ਪ੍ਰੈਜ਼ੈਂਟਸ ਮਸਤੀ ਮਸਤੀ ਕੈਂਪਸ ਦੀ ਕੀ ਗੱਲ ਹੋ ਗਈ ਮਨਦੀਪ ਇੰਨਾ ਉਦਾਸ ਕਿਉਂ ਬੈਠਾ ਤੂੰ ਮੈਂ ਤੈਨੂੰ ਕੀ ਦੱਸਾਂ ਯਾਰ ਨਾ ਤਾਂ ਮੇਰੇ ਆਈਲੈਟ ਚੋਂ ਬੈਂਡ ਆ ਰਿਹਾ ਤੇ ਨਾ ਹੀ ਮੇਰਾ ਕਿਤੇ ਵੀਜ਼ਾ ਲੱਗ ਰਿਹਾ ਸਮਝ ਕੁਝ ਨਹੀਂ ਆਉਂਦੀ ਕੀ ਕਰਾਂ ਯਾਰ ਲੈ ਇਹਦੇ ਵਿੱਚ ਉਦਾਸ ਹੋਣ ਵਾਲੀ ਕੀ ਗੱਲ ਹੈ ਗ੍ਰੇ ਮੈਟਰਸ ਬਠਿੰਡਾ ਵਾਲਿਆਂ ਨੇ ਮੈਨੂੰ ਆਇਲਸ ਵਿੱਚੋਂ 7 ਬੈਂਡ ਹੀ ਨਹੀਂ ਦਵਾਏ ਬਲਕਿ ਮੇਰਾ ਕੈਨੇਡਾ ਦਾ ਸਟੱਡੀ ਕੇਸ ਵੀ ਲਗਵਾ ਕੇ ਦਿੱਤਾ ਤੇ ਮੇਰਾ ਤਾਂ ਉਹਨਾਂ ਨੇ 5.5 ਬੈਂਡ ਤੇ ਆਸਟ੍ਰੇਲੀਆ ਦਾ ਵੀਜ਼ਾ ਲਗਵਾਤਾ ਅੱਛਾ ਮੈਂ ਵੀ ਚੱਲਿਆ ਬਠਿੰਡਾ ਗ੍ਰੇ ਮੈਟਰਸ ਵਾਲਿਆਂ ਕੋਲੇ ਆਈਲੈਟਸ ਪੀਟੀਈ ਸਟੂਡੈਂਟ ਵੀਜ਼ਾ ਦੀ ਭਰੋਸੇਯੋਗ ਕੰਪਨੀ ਗ੍ਰੇ ਮੈਟਰਸ ਬਠਿੰਡਾ ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਆਇਲਸ ਜਾਂ ਪੀਟੀ ਕਰਵਾਉਣਾ ਚਾਹੁੰਦੇ ਹੋ ਜਾਂ ਸਟੱਡੀ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਤੁਸੀਂ ਮੈਨੂੰ ਬਠਿੰਡੇ ਆਫਿਸ ਦੇ ਵਿੱਚ ਆ ਕੇ ਮਿਲ ਸਕਦੇ ਹੋ ਫੋਨ ਨੰਬਰ 0164-5010-201 9414-42-540 ਮਸਤੀ ਕੈਂਪਸ ਦੀ ਜ਼ੋਰਦਾਰ ਤਾਲੀਆਂ ਗੁਰਵੀਰ ਸਿੰਘ ਵਾਸਤੇ ਵੈਰੀ ਗੁੱਡ ਵੈਰੀ ਗੁੱਡ ਗੁਰਵੀਰ ਦੀ ਖਾਸੀਅਤ ਸਿਰਫ ਬੋਲੀ ਆ ਨਹੀਂ ਗਾਣਾ ਹੀ ਬਹੁਤ ਵਧੀਆ ਗਾਉਂਦਾ ਹਾਂਜੀ ਹੋ ਬਾਬੇ ਨਾਨਕ ਤੋਂ ਸਿੱਖੀ ਐ ਕਿਰਤ ਕਰਨੀ ਇੱਕ ਗੁਰੂ ਕਰੇ ਹਾਜ਼ਰੀ ਜ਼ਰੂਰ ਭਰਨੀ ਔਖੇ ਬੜੇ ਕਿਸੇ ਅੱਗੇ ਹੱਥੀ ਅੱਡਣੇ ਔਖੀ ਬੜੀ ਲੱਗਦੀ ਮਿਹਨਤ ਕਰਨੀ ਹੋ ਮਰੇ ਮੁੱਕਿਆਂ ਦਾ ਕੁਝ ਨਹੀਂ ਥਿਉਂਦਾ ਜੱਗ ਤੇ ਚਣਾ
ਉੱਡੀ ਪੱਗ ਵੇ ਉੱਡੀ ਪੱਗ ਵੇ ਸ਼ਕੀਨਾ ਤੇਰੀ ਸ਼ਕੀਨਾ ਤੇਰੀ ਵੇ ਲੋਕਾਂ ਪਾਣੇ ਮੋਹਰੀ ਉੱਡਿਆ ਤੇ ਲੋਕਾਂ ਪਾਣੇ ਮੋਹਰੀ ਉੱਡਿਆ ਹੋ ਰਾਂਝਾ ਫੂਕ ਮੱਝੀਆਂ ਨੂੰ ਮਾਰੇ ਮੱਝੀਆਂ ਨੂੰ ਮਾਰੇ ਤੇ ਲੋਕਾਂ ਪਾਣੇ ਮੋਹਰ ਬੋਲਿਆ ਤੇ ਲੋਕਾਂ ਪਾਣੇ ਮੋਹਰ ਬੋਲਿਆ ਮੈਂਡਾ ਡੋਲ ਜਵਾਨੀਆਂ ਮਾਰ ਅੱਲਾ ਜਾਣੇ ਤੇ ਯਾਰ ਨਾ ਜਾਣੇ ਮੈਂਡਾ ਡੋਲ ਜਵਾਨੀਆਂ ਮਾਰ ਮੈਂਡਾ ਡੋਲ ਜਵਾਨੀਆਂ ਮਾਣੇ ਅੱਲਾ ਜਾਣੇ ਤੇ ਯਾਰ ਨਾ ਜਾਣੇ ਮੈਂਡਾ ਡੋਲ ਜਵਾਨੀਆਂ ਮਾਣੇ ਹੱਥ ਮਾਰੇਗੀ ਮੰਜੀਆਂ ਤੇ ਯਾਰ ਗੱਡੀ ਚੜ ਜਾਣਾ ਹੱਥ ਮਾਰੇਗੀ ਮੰਜੀਆਂ ਤੇ ਬਾਲੋ ਨੌਣ ਚੱਲੀਏ ਠੰਡੇ ਪਾਣੀ ਦਰਿਆਵਾਂ ਦੇ ਚੂਮ ਚੂਮ ਕੇ ਝੂਮਣਾ ਪਾਇਆ ਹੋ ਨੱਚ ਵੀ ਲਿਆ ਬਥੇਰਾ ਸਾਹਮਣੇ ਬੈਠੀਏ ਸੋਹਣੀਏ ਬਾਲੋ ਮਾਇਆ ਹਾਂ ਮੈਂ ਤੇਰਾ ਸਾਹਮਣੇ ਬੈਠੀਏ ਸੋਹਣੀਏ ਬਾਲੋ ਮਾਇਆ ਹਾਂ ਮੈਂ ਤੇਰਾ ਰਾਂਝਣਾ ਪਗਲਾ ਬਣ ਕੇ ਚਾ ਨੂਰਪੁਰੇ ਨਾ ਜਾਮੀ ਮੇਰੇ ਰਾਂਝਣਾ ਰਾਂਝਣਾ ਵੇ ਨੂਰਪੁਰੇ ਦੀਆਂ ਗਲੀਆਂ ਵੇ ਸੋਹਣਿਆ ਸੋਹਣਿਆ ਵੇ ਆਸ਼ਕਾਂ ਨੂੰ ਲੱਗਦੀਆਂ ਡਲੀਆਂ ਵੇ ਸੋਹਣਿਆ ਸੋਹਣਿਆ
ਨਜ਼ਾਰਾ ਬਣਦਾ ਵੀ ਤਾਲੀਆਂ ਵੀ ਜ਼ੋਰਦਾਰ ਸਾਰੀ ਟੀਮ ਵਾਸਤੇ ਅਣਖਾਂ ਬਾਜ ਨਹੀਂ ਬਦਲੇ ਲੈ ਜਾਂਦੇ ਉਹ ਬਾਜ ਹਿੱਜਤਾਂ ਸ਼ਰੀਕੇ ਇੱਕ ਤਣੇ ਨਾ ਹੋ ਤੱਤੇ ਖੂਨ ਬਾਜੋ ਨਹੀਂ ਤਖਤੇ ਪਲਟ ਹੁੰਦੇ ਹੀ ਓ ਝੰਡ ਗਿੱਦੜਾਂ ਦਾ ਕਦੇ ਸ਼ੇਰ ਜਣੇ ਨਾ ਹੋ ਜੁਰਤ ਚਾਹੀਦੀ ਹੋ ਵੈਰੀ ਡੱਕਣੇ ਨੂੰ ਕੁੰਡੀ ਮੁੱਛ ਨਾਲ ਕੋਈ ਵੀ ਮਰਦ ਦਲੇਰ ਬਣੇ ਨਾ ਦੇੜਨੀਆਂ ਹਿੱਕਾ ਉਹ ਲਸੰਸ ਨਹੀਂ ਉਹ ਲੈਂਦੇ ਜੀਨੇ ਦੇੜਨੀਆਂ ਦੇੜਨੀਆਂ ਹਿੱਕਾ ਉਹ ਲਸੰਸ ਨਹੀਂ ਉਹ ਲੈਂਦੇ ਜੀਨੇ ਦੇੜਨੀਆਂ ਉਹ ਪੱਕੀ ਗੋਲੀ ਦਾ ਖੜਾਕਾ ਸੁਣਦਾ ਪੱਕੀ ਗੋਲੀ ਦਾ ਗੋਲੀ ਦਾ ਖੜਾਕਾ ਸੁਣਦਾ ਠੇਕੇ ਤੇ ਬੰਦੂਕ ਚੱਲ ਪਈ ਨਾਰੀ ਹੈ ਉਹ ਨਾਰੀ ਹੈ ਨੀ ਅੰਦਰ ਉਹ ਬੜਾ ਦੇ ਨਾ ਗਣੀ ਨੀ ਬੰਦਾ ਮਾਰੀਏ ਅੰਦਰ ਉਹ ਬੜਾ ਦੇ ਨਾ ਗਣੀ ਨੀ ਬੰਦਾ ਮਾਰੀਏ ਉਹ ਲਾਈਏ ਸਿਰੇ ਦੇ ਉਹ ਲਾਈਏ ਸਿਰੇ ਦੇ ਸ਼ਿਕਾਰੀਆਂ ਨਾ ਯਾਰੀਆਂ ਲਾਈਏ ਸਿਰੇ ਦੇ ਸ਼ਿਕਾਰੀਆਂ ਨਾ ਯਾਰੀਆਂ ਮੋਢੇ ਨਾਲ ਮੋਢਾ ਖੜਦੇ ਜੋੜ ਕੇ ਉਹ ਫਿਰਦੇ ਆ ਜੱਟ ਪੁੱਛ ਰਹੇ ਨੀ ਮੁੱਛਾਂ ਮੋੜ ਕੇ ਹੋ ਕੀ ਗੱਲ ਹੋ ਗਈ ਮਨਦੀਪ ਇੰਨਾ ਉਦਾਸ ਕਿਉਂ ਬੈਠੇ ਤੂੰ ਮੈਂ ਤੈਨੂੰ ਕੀ ਦੱਸਾਂ ਯਾਰ ਨਾ ਤਾਂ ਮੇਰੇ ਆਈਲੈਟ ਚੋਂ ਬੈਂਡ ਆ ਰਿਹਾ ਤੇ ਨਾ ਹੀ ਮੇਰਾ ਕਿਤੇ ਵੀਜ਼ਾ ਲੱਗ ਰਿਹਾ ਸਮਝ ਕੁਝ ਨਹੀਂ ਆਉਂਦੀ ਕੀ ਕਰਾਂ ਯਾਰ ਲੈ ਇਹਦੇ ਵਿੱਚ ਉਦਾਸ ਹੋਣ ਵਾਲੀ ਕੀ ਗੱਲ ਹੈ ਗ੍ਰੇ ਮੈਟਰਸ ਬਠਿੰਡਾ ਵਾਲਿਆਂ ਨੇ ਮੈਨੂੰ ਆਇਲਸ ਵਿੱਚੋਂ 7 ਬੈਂਡ ਹੀ ਨਹੀਂ ਦਿਵਾਏ ਬਲਕਿ ਮੇਰਾ ਕੈਨੇਡਾ ਦਾ ਸਟੱਡੀ ਕੇਸ ਵੀ ਲਗਵਾ ਕੇ ਦਿੱਤਾ ਤੇ ਮੇਰਾ ਤਾਂ ਉਹਨਾਂ ਨੇ 5.5 ਬੈਂਡ ਤੇ ਆਸਟ੍ਰੇਲੀਆ ਦਾ ਵੀਜ਼ਾ ਲਗਵਾਤਾ ਅੱਛਾ ਮੈਂ ਵੀ ਚੱਲ ਰਿਹਾ ਬਠਿੰਡਾ ਗ੍ਰੇ ਮੈਟਰਸ ਵਾਲਿਆਂ ਕੋਲੇ ਆਈਲੈਟਸ ਪੀਟੀਈ ਸਟੂਡੈਂਟ ਵੀਜ਼ਾ ਦੀ ਭਰੋਸੇਯੋਗ ਕੰਪਨੀ ਗ੍ਰੇ ਮੈਟਰਸ ਬਠਿੰਡਾ ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਆਇਲਸ ਜਾਂ ਪੀਟੀ ਕਰਵਾਉਣਾ ਚਾਹੁੰਦੇ ਹੋ ਜਾਂ ਸਟੱਡੀ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਤੁਸੀਂ ਮੈਨੂੰ ਬਠਿੰਡੇ ਆਫਿਸ ਦੇ ਵਿੱਚ ਆ ਕੇ ਮਿਲ ਸਕਦੇ ਹੋ ਫੋਨ ਨੰਬਰ 0164-50-10-201 9414-42-540